ਡੀਜੀ ਪੰਜਾਬ ਵੱਲੋਂ ਸਟੇਟ ਵਾਈਜ਼ ਕੋਆਰਡੀਨੇਟ ਸਰਚ ਓਪਰੇਸ਼ਨ ਦੀ ਮੁਹਿੰਮ ਚਲਾਈ ਗਈ ਹੈ। ਸੋ ਇੱਥੇ ਇਸ ਕੈਸੋ ਦੇ ਤਹਿਤ ਚੈਕਿੰਗ ਕਰਨ ਵਾਸਤੇ ਮੈਂ ਇੱਥੇ ਆਇਆ। ਗੱਲ ਕਰੀ ਕੋਈ ਵੱਡੀ ਬਰਾਮਦੀ ਕਹਿ ਸਕਦੇ ਹੋਈ ਹੈ? ਨਹੀਂ, ਇੱਕ ਅਲੱਗ ਅਲੱਗ ਥਾਂ 'ਤੇ ਹੋਟਸਪੋਟਸ ਜਿਹੜੇ ਆਇਡੈਂਟੀਫਾਈ ਕੀਤੇ ਲੋਕਲ ਪੁਲਿਸ ਵੱਲੋਂ, ਉਹਨਾਂ 'ਤੇ 2 ਵਜੇ ਤੱਕ ਚੱਲੇਗਾ ਆਪਰੇਸ਼ਨ, 8 ਤੋਂ 2 ਤੱਕ। ਉਸ ਤੋਂ ਬਾਅਦ ਸਾਰੀ ਜ਼ਿਲ੍ਹੇ ਦੀ ਰਿਕਵਰੀ ਕੰਪਾਈਨ ਕਰਕੇ ਉਹ ਤੁਹਾਨੂੰ ਅਸੀਂ ਪਾਸਨ ਕਰ ਪਾਵਾਂਗੇ। ਕਿੰਨੇ ਕੁ ਪਿੰਡ ਤੁਸੀਂ ਹੁਣ ਕਰ ਲਏ ਗਏ ਸਰ? ਅਤੇ ਮੇਰਾ ਤਾਂ ਵੱਡਾ ਪਹਿਲਾ ਪਿੰਡ ਹੈ, ਇਹਨਾਂ ਦਾ ਅੱਗੇ ਖਲਚੀਆਂ 'ਚ ਵੀ ਹੈਗਾ, ਉੱਥੇ ਵੀ ਜਾਵਾਂਗੇ ਅੱਗੇ। SSP ਸਾਹਿਬ ਜਿਹੜੇ ਹੈਗੇ ਉਹ ਟਾਲੀਵਲ ਗਏ ਹੈਗੇ, ਉੱਥੇ ਦੇਖ ਰਹੇ ਹੈਗੇ। ਤਾਂ 10 ਹਾਊਸ ਜਿਹੜੇ ਹੈਗੇ ਹੋਟਸਪੋਟਸ ਜ਼ਿਲ੍ਹੇ ਵਿੱਚ ਉਹ ਆਇਡੈਂਟੀਫਾਈ ਕੀਤੇ ਗਏ। ਜਿਵੇਂ ਹੋਰ ਵੀ ਪਿੰਡ ਦੱਸੇ ਜਾਂਦੇ ਹੈਗੇ ਨੇ, ਪਿਛਲੀ ਦਿਨ SSP ਸਾਹਿਬ ਹੁਣਾਂ ਦਾ ਵੀ ਰਿਹਾ ਹੈਗਾ ਵਿਜਿਟ, ਹੁਣ ਉਸ ਤੋਂ ਬਾਅਦ ਤੁਹਾਡਾ ਰਿਹਾ ਹੈਗਾ। ਹੋਰ ਵੀ ਪਿੰਡਾਂ ਦੇ ਵਿੱਚ ਜੇ ਕੋਈ ਪਾਇਆ ਜਾਂਦਾ ਕੋਈ ਵੱਡਾ, ਜਿਵੇਂ ਕਹਿ ਸਕਦੇ ਵੱਡੇ ਮਗਰਮੱਛ ਵੀ ਹੈਗੇ ਨੇ, ਉਹਦੇ ਕੀ ਕਾਰਵਾਈ ਕੀਤੀ ਜਾਵੇ? 2 ਗੱਲਾਂ ਹੈਗੀਆਂ, ਜਿਹੜਾ ਇਨਫੋਰਸਮੈਂਟ ਦਾ ਕੰਮ ਹੈ ਨਾ, ਤਾਂ ਔਨਗੋਇੰਗ ਪ੍ਰੋਸੈਸ ਹੈ। 2 ਗੱਲਾਂ ਬਾਰੇ ਅਸੀਂ ਡਿਸਕਸ ਕਰ ਰਹੇ ਸੀਗੇ। ਇੱਕ ਤਾਂ ਜਿਹੜੇ ਫਾਈਨੈਂਸ਼ੀਅਲ ਲਾਜ ਹੈਗੇ ਹੈ ਨਾ, ਜਿਹੜਾ ਕ੍ਰਾਈਮ ਕਰਕੇ ਤੁਸੀਂ ਪੈਸਾ ਇਕੱਠਾ ਕਰਦੇ ਹੋ, ਉਹਦੇ ਵਾਸਤੇ ਜੋ ਵੀ ਪ੍ਰੋਵੀਜ਼ਨ ਹੈਗਾ ਉਹ ਸਟ੍ਰਿਕਟਲੀ ਇਨਫੋਰਸ ਕਰੋ, ਤਾਂ ਕਿ ਫਾਈਨੈਂਸ਼ੀਅਲੀ ਜੇ ਕਿਸੇ ਨੂੰ ਹਿੱਟ ਕਰੋਗੇ ਤਾਂ ਉਹਦੇ ਨਾਲ ਗੱਲ ਬਣਦੀ ਹੈ, ਬੰਦਾ ਡਿਟਰੈਂਟ ਹੈ। ਦੂਸਰਾ, ਜਿਹੜਾ ਵੀ ਤੁਸੀਂ ਕੇਸ ਤੁਹਾਡੇ ਕੋਲ ਆਉਂਦਾ, ਉਹਨੂੰ ਫੋਰਵਰਡ ਅਤੇ ਬੈਕਵਰਡ ਲਿੰਕੇਜਸ ਜ਼ਰੂਰ ਫੋਲੋਅਪ ਕਰੋ, ਤਾਂ ਕਿ ਤੁਹਾਨੂੰ ਪਤਾ ਚੱਲੇ ਕਿ ਕਿੱਥੋਂ ਆ ਰਿਹਾ ਕਿੱਥੇ ਜਾ ਰਿਹਾ ਹੈ। ਸੋ ਇਹ ਸਾਰੀ ਗੱਲਾਂ ਅਤੇ ਸਟ੍ਰੈਟਜੀ 'ਤੇ ਡਿਸਟ੍ਰਿਕਟ ਪੁਲਿਸ ਕੰਮ ਕਰ ਰਹੀ ਹੈ ਅਤੇ ਇਨਫੋਰਸਮੈਂਟ ਕਰ ਰਹੀ ਹੈ। ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨਸ਼ੇ ਦੇ ਸੌਦਾਗਰ ਨੇ? ਇਹ ਕੰਮ ਸਮਾਜ ਦੇ ਵਿਰੁੱਧ ਹੈਗਾ ਅਤੇ ਇਸ ਕੰਮ ਨੂੰ ਬਿਲਕੁਲ ਗੁਰੇਜ਼ ਕਰੋ। ਦੇਖੋ, ਜਿਹੜਾ ਬੰਦਾ ਕ੍ਰਾਈਮ 'ਚ ਪੈ ਗਿਆ ਉਹਨੇ ਜੇਲ੍ਹ ਵੀ ਜਾਣਾ, ਉਹਦੀ ਫੈਮਿਲੀ ਨੂੰ ਨਿਰਾਸ਼ ਹੋਣਾ, ਔਰ ਅਲਟੀਮੇਟਲੀ ਟ੍ਰਾਇਲ ਵੀ ਫੇਸ ਕਰਨਾ। ਸੋ ਜੇ ਕੋਈ ਵੀ ਕ੍ਰਿਮੀਨਲ ਜਿਹੜਾ ਹੈਗਾ ਇਸ ਕੰਮ ਜਿਹੜਾ ਪੈਂਦਾ ਹੈਗਾ, ਉਹਨੂੰ ਅਲਟੀਮੇਟਲੀ ਕੋਈ ਫਾਈਨੈਂਸ਼ੀਅਲ ਬੈਨੀਫਿਟ ਜ਼ਿਆਦਾ ਨਹੀਂ ਹੁੰਦਾ ਹੈਗਾ, ਉਹਨੂੰ ਲੋਸ ਹੀ ਹੁੰਦਾ ਹੈਗਾ। ਠੀਕ ਹੈ, ਇਸ ਕਰਕੇ ਸਹੀ ਰੋਜ਼ਗਾਰ ਲਓ ਅਤੇ ਸਹੀ ਕੰਮ ਕਰੋ। ਪਰ ਸਮਾਜ ਦੇ ਵਿੱਚ ਜਿਹੜਾ ਤੁਸੀਂ ਡਰੱਗਸ ਵੇਚਦੇ ਹੋ ਉਹਦੇ ਨਾਲ ਹੋਰ ਕਿਸਮ ਦੀ ਪ੍ਰੋਬਲਮਸ ਆਉਂਦੀਆਂ ਹੁੰਦੀਆਂ। ਠੀਕ ਹੈ, ਬੱਚੇ ਨਸ਼ੇ 'ਚ ਲੱਗਦੇ ਹੈਗੇ, ਤਾਂ ਇਸ ਗੱਲ ਕੰਮ ਤੋਂ ਬਿਲਕੁਲ ਗੁਰੇਜ਼ ਕਰਨਾ ਚਾਹੀਦਾ। ਫਾਈਨਾਂਸ ਵਾਸਤੇ ਜਾਂਦੇ ਹੋ ਤਾਂ ਬਿਲਕੁਲ ਤੁਹਾਨੂੰ ਇਸ ਗੱਲ ਦਾ ਨੁਕਸਾਨ ਹੀ ਨੁਕਸਾਨ ਹੋ। ਖੂਨ ਤੁਹਾਨੂੰ ਪ੍ਰੋਵਾਈਡ ਕਰਦਾ, ਉਹਨੂੰ ਫੋਲੋ ਕਰਨਾ ਚਾਹੀਦਾ। ਦੇਖੋ, ਜੇ ਕੋਈ ਨਸ਼ਾ ਕਰ ਰਿਹਾ ਰਿਕਵਰੀ ਹੈਗੀ ਤਾਂ ਉਸ ਮੁਤਾਬਕ ਪਰਚਾ ਕਰੋ। ਜੇ ਉਹ ਨਸ਼ਾ ਰਿਕਵਰੀ ਨਹੀਂ, ਉਹ ਡੋਪ ਟੈਸਟ ਹੈਗਾ ਉਹਦਾ ਕਰਾਓ, ਉਹਦੇ ਵਿੱਚ ਪ੍ਰੋਵੀਜ਼ਨਸ ਹੈਗੀ NDP ਸੈਕਟਰ ਦੇ ਵਿੱਚ, ਉਹ ਫੋਲੋ ਕਰੋ। ਮਤਲਬ ਇਹ ਗੱਲ ਬਿਲਕੁਲ ਗਲਤ ਹੈ ਕਿ ਤੁਸੀਂ ਕਿਸੇ ਬੰਦੇ ਨੂੰ ਇਸ ਕਰਕੇ ਛੱਡ ਦਿਓ ਕਿ ਨਸ਼ਾ ਕਰਦਾ ਅਤੇ ਪ੍ਰੋਬਲਮ ਆਊਗਾ। ਲੋਅ ਬਿਲਕੁਲ ਫੋਲੋ ਕਰਨਾ ਚਾਹੀਦਾ। ਦੇਖੋ, ਕ੍ਰਿਮੀਨਲ ਪ੍ਰੋਸੀਜਰ ਹੈਗਾ ਉਹ ਕਿਸੇ ਦੇ ਬਿਆਨ 'ਤੇ ਹੀ ਚੱਲੇਗਾ ਨਾ। ਜਦ ਤੱਕ ਤੁਸੀਂ ਕੰਪਲੇਨੈਂਟ ਨਹੀਂ ਕੋਈ ਬਣੇਗਾ ਤਾਂ ਹੋਰ ਕੋਈ ਤਰੀਕਾ ਨਹੀਂ ਜੀ। ਮਤਲਬ ਲੋਕ ਇਸ ਗੱਲ ਨੂੰ ਦੌੜਦੇ ਆ ਨਾ ਵੀ ਜਦੋਂ ਚੀਜ਼ ਰਿਕਵਰੀ ਹੋ ਗਈ, ਚੀਜ਼ ਲੀਗਲੀ ਪ੍ਰੋਵਾਈਡਿਡ ਹੈਗੀ, ਠੀਕ ਹੈ, ਉਹ ਤਾਂ ਚੱਲੇ। ਉਹਦੇ ਵਿੱਚ ਜੇ ਤੁਸੀਂ ਬੈਂਡਵਿਡਥ ਕਿਸੇ ਹੋਰ ਨੂੰ ਦਿਓਗੇ ਤਾਂ ਫਿਰ ਉਹ ਹੋਰ ਕਿਸੇ ਦੀ ਪ੍ਰੋਬਲਮਸ ਕ੍ਰੀਏਟ ਕਰੇਗਾ। ਠੀਕ ਹੈ ਨਾ, ਵਨ ਤੁਸੀਂ ਕੋਈ ਇੱਕ ਪ੍ਰੋਸੀਜਰ ਨੂੰ ਛੱਡਦੇ ਹੋ ਔਰ ਦੂਸਰੇ ਪਾਸੇ ਜਾਂਦੇ ਹੋ, ਉਹ ਕਿਸੇ ਹੋਰ ਕਿਸਮ ਦੀ ਪ੍ਰੈਕਟਿਸ ਨੂੰ ਅੱਗੇ ਪ੍ਰੋਬਲਮ ਦੇਗਾ। ਇਸ ਕਰਕੇ ਜੋ ਲੀਗਲੀ ਪ੍ਰਿਸਕ੍ਰਾਈਬਡ ਆ ਉਹ ਐਜ਼ ਸਿਟੀਜ਼ਨ ਸਾਡੀ ਡਿਊਟੀ ਬਣਦੀ ਹੈ। ਦੇਸ਼ ਦੁਨੀਆ ਕੀ ਹਰ ਖਬਰ ਸਬਸੇ ਪਹਿਲੇ ਦੇਖਨੇ ਕੇ ਲੀਏ ਫੋਲੋ ਕਰੇ ਦੈਨਿਕ ਸਵੇਰਾ TV, YouTube, Facebook, Instagram, X ਔਰ WhatsApp ਚੈਨਲ ਪਰ।